गुरमिंदर बथारू जी, डायरेक्टर मैडम वरिंदर जी, की नोट स्पीकर दत्ता साहब, एमपीएस चड्डा जी, सर सतपाल सिंह जी, रविंदर सिंह खुराना जी, चिल्ड्रन एंड फैकल्टी मैंबर्स, वाहेगुरु जी का खालसा, वाहेगुरू जी की फतेह। इट्स ग्रेट प्लेजर टू बी हेयर दैट द इनॉग्रेशन ऑफ द न्यू विंग ऑफ दिस ऑर्गेनाइजेशन विच वॉज मच नीडिड बिकॉज द development or the expansion of this institution depended on this wing also, and we have lost on this count in the previous year. Delhi Sikh Gurdwara Management Committee, the basic function of Delhi Sikh Gurdwara Management Committee is Dharam Prachar. And after Dharam Prachar, we have taken a mission that education must be the core agenda of our committee. And we have also taken a decision that yes, there is a custom that in Gurdwaras we put gold on the gumbats and other things, but this committee which is sitting before you, my colleagues, we have decided that from Guru Ki Golak we will not put a single rupee for gold till we educate our community. And these institutions they go a long way in educating our community. We being minority community, less than 2% in India, but if we see the contribution made by our community in the development of this country, or we may go back in the history before independence, during the war of independence, and after we had so many wars, there are so many natural calamities which has taken place in last 3-4 years, and I think this community has made everybody proud and had served the people in distress and in pain. Like Director Madam said, Vidya Vicharita Parupkari. It means ki Vidya da daan jeda hai, is to uttam daan koi nahi. Agar kise nu tusi Vidya da daan de deo, te is to vada daan nahi. ਕਿਸੇ ਨੂੰ ਅਗਰ ਤੁਸੀਂ ਦਾਨ ਦਿੰਦੇ ਹੋ, ਇੱਕ ਵਕਤ ਦੀ ਰੋਟੀ ਖਾ ਸਕੇਗਾ, 15 ਦਿਨ ਦੇ ਮਹੀਨੇ ਦੀ ਖਾ ਸਕੇਗਾ, ਬਟ ਇਫ ਹੀ ਔਰ ਸ਼ੀ ਇਜ਼ ਐਜੂਕੇਟਡ, ਆਈ ਥਿੰਕ ਦੈਟ ਪਰਸਨ ਵਿਲ ਹੈਵ ਅ ਰਿਸਪੈਕਟੇਬਲ ਲਾਈਫ ਫੋਰ ਹਿਜ਼ ਔਰ ਹਰ ਫੈਮਿਲੀ ਐਂਡ ਹੈਲਥ ਯੂ ਕੈਨ ਸੇ, ਵੈਲਥ ਯੂ ਕੈਨ ਸੇ, ਆਲ ਦੀਜ਼ ਥਿੰਗਸ ਆਰ ਨੋਟ ਪਰਮਾਨੈਂਟ, ਦੇ ਆਰ ਨੋਟ ਫੋਰ ਐਵਰ, ਬਟ ਐਜੂਕੇਸ਼ਨ ਵਿਲ ਗੋ ਵਿਦ ਯੂ till the last breath you breathe. So I think Delhi Gurdwara Committee has a foremost role. Secondly, we are also, when I took over, yeah, my team took over for minority education funding, it was only 35 to 40 lakhs which were being taken from the government in different schemes. But in the first year, we touched around 13 crores, 47 lakhs. And this year, Mr. Matharu is also involved in that mission. Ranjit Kaur is also involved. Harjinder Singh, our member, he's also involved. This year, we are crossing 43 crore rupees. And not only this, we are also opening up Seva Kendras in different part of city. We have already opened 5. This is for the children who have been school dropouts at the age of at say 5th standard, 8th standard or 12th standard. They were not able to finish their studies for any reason best known to them. We are providing ITI courses, we are providing skill development courses, certified courses, and we have enormous jobs at our hand. And we are trying that we must make our community, because one thing everybody says, not only the Sikhs, they say that we hardly see a Sikh begging for money at any place. And we also want to do so, because our Guru has given us a formula of kirt karo. Kirt karo means kama ke khao. ਜੇ ਕਿਰਤ ਕਰੋ ਤਾਂ ਫਿਰ ਵੰਡ ਛਕੋ, ਉਹਦੇ ਵਿੱਚੋਂ ਦਸਵੰਧ ਵੀ ਕੱਢੋ, ਯੂ ਗਿਵ 10% ਟੂ ਚੈਰਿਟੀ ਐਂਡ ਨਾਮ ਜਪੋ. ਸੋ ਦਿਸ ਇਜ਼ ਦੀ ਬੇਸਿਕ ਫਾਰਮੂਲਾ ਆਫ ਸਿੱਖਿਜ਼ਮ, ਐਂਡ ਆਈ ਬਲੀਵ ਦੈਟ ਇਕਨੋਮਿਕਸ ਇਜ਼ ਵਨ ਆਫ ਦੀ ਮੇਜਰ ਪ੍ਰੋਬਲਮ ਵਿੱਚ ਐਵਰੀ ਇੰਡੀਅਨ ਇਜ਼ ਫੇਸਿੰਗ.
that if you are earning money, good money for your family, and you are married, you have children, even if you don't have children, ਘਰ 'ਚ ਵੀ ਇੱਜ਼ਤ ਤਾਂ ਹੁੰਦੀ ਹੈ ਕਿ ਜੇ ਬੰਦਾ ਮੁੰਡਾ ਕਮਾਉਂਦਾ ਹੋਵੇ ਜਾਂ ਕੁੜੀ ਕਮਾਉਂਦੀ ਹੋਵੇ ਐਂਡ ਵੈਨ ਯੂ ਆਰ ਸੈਲਫ ਰਿਲਾਇੰਟ ਯੂ ਆਰ ਅਰਨਿੰਗ ਫੋਰ ਯੋਰ ਸੈਲਫ ਆਈ ਥਿੰਕ ਯੂ ਵਿਲ ਲੀਡ ਅ ਰਿਸਪੈਕਟੇਬਲ ਲਾਈਫ ਯੂ ਵਿਲ ਫੀਡ ਯੋਰ ਚਿਲਡਰਨਸ ਯੂ ਵਿਲ ਮੇਕ ਦੇਮ ਐਜੂਕੇਟ ਐਟ ਵਟ ਐਵਰ ਕੋਸਟ ਯੂ ਮੇ ਹੈਵ ਟੂ ਗੋ ਸੋ ਗੁਰਦੁਆਰਾ ਕਮੇਟੀ ਇਜ਼ ਇਨ ਮੈਨੀ ਰਿਸਪੈਕਟਸ ਵੈਲ ਦਿਸ ਵਾਜ਼ ਨੋਟ ਦੀ ਵਰਕ ਆਫ ਗੁਰਦੁਆਰਾ ਕਮੇਟੀ ਦੇ ਕੰਮ ਨਹੀਂ ਸੀਗੇ ਲੇਕਿਨ ਅਸੀਂ ਇਹ ਕੰਮਾਂ ਨੂੰ ਵੀ ਆਪਣੇ ਕੋਲ ਲਿਆ ਕਿ ਜਿੱਥੇ ਅਸੀਂ ਆਪਣੀ ਹਿਸਟਰੀ ਸਾਂਭ ਰਹੇ ਹਾਂ ਕਿ ਤੁਸੀਂ ਲਾਲ ਕਿਲੇ ਦਾ ਪ੍ਰੋਗਰਾਮ ਦੇਖਿਆ ਇਸ ਸਾਲ ਬਾਬਾ ਬੰਦਾ ਸਿੰਘ ਬਹਾਦਰ ਦਾ 300 ਸਾਲਾ ਸ਼ਹੀਦੀ ਪੁਰਬ ਆ ਰਿਹਾ ਸਾਰੇ ਭਗਤਾਂ ਦੇ ਸਾਰੇ ਗੁਰੂਆਂ ਦੇ ਪੁਰਬ ਮਨਾਉਣੇ ਸ਼ੁਰੂ ਕਰਤੇ ਨੇ ਉੱਥੇ ਅਸੀਂ ਐਜੂਕੇਸ਼ਨ ਦੇ ਉੱਤੇ ਆਪਣੀ ਕਮਿਊਨਿਟੀ ਨੂੰ ਸੈਲਫ ਰਿਲਾਇੰਟ ਹੋਣ ਵਾਸਤੇ ਕਿ ਅਗਰ ਤੁਸੀਂ ਇੱਜ਼ਤ ਦੀ ਰੋਟੀ ਖਾ ਰਹੇ ਹੋ ਮੈਂ ਹੁਣ ਇੱਕ ਐਗਜ਼ਾਮਪਲ ਦਿੰਦਾ ਉੱਤਰਾਖੰਡ 'ਚ ਤ੍ਰਾਸਦੀ ਆਈ ਜੰਮੂ ਕਸ਼ਮੀਰ 'ਚ ਆਈ ਨੇਪਾਲ 'ਚ ਆਈ ਹੁਣ ਲੇਟੈਸਟ ਆਈ ਹੈ ਚੇਨਈ 'ਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਿੱਲੀ ਕਮੇਟੀ ਨੇ 1.5 ਲੱਖ ਬੰਦੇ ਨੂੰ ਰੋਜ਼ ਖਾਣਾ ਵੀ ਦਿੱਤਾ ਕੱਪੜੇ ਵੀ ਦਿੱਤੇ ਨੇ ਚੱਪਲਾਂ ਵੀ ਦਿੱਤੀਆਂ ਨੇ ਬੜੇ ਵੱਡੇ ਧਰਮ ਸਥਾਨ ਨੇ ਜਿਨ੍ਹਾਂ ਦੀ ਸ਼ਾਇਦ ਸਾਡੇ ਸਾਰੇ ਸਾਲ ਦੀ ਇਨਕਮ ਲਗਾ ਲਓ ਅਤੇ ਉਹਨਾਂ ਦੀ ਮਹੀਨੇ ਦੀ ਇਨਕਮ ਹੈ ਕਿਸੇ ਨੇ ਕਿਰਾਈ ਰੋਟੀ ਨਹੀਂ ਕਿਸੇ ਨੂੰ ਖਵਾਈ ਇਹ ਤੁਹਾਡੇ ਮੋਢਿਆਂ 'ਤੇ ਆਉਂਦਾ ਜੋ ਗੁਰੂ ਨੇ ਤੁਹਾਨੂੰ ਹੁਕਮ ਦਿੱਤਾ ਹੈ ਅਤੇ ਜੇ ਸਾਡੀ ਕਮਿਊਨਿਟੀ ਆਪ ਸੈਲਫ ਰਿਲਾਇੰਟ ਹੋਏਗੀ ਵਿੱਚੋਂ ਦਸਵੰਧ ਦੇਰੀ ਹੋਏਗੀ ਤਾਂ ਸੋਚੋ ਅਸੀਂ ਕਿਸੇ ਵੀ ਜਗ੍ਹਾ ਕਿਸੇ ਨੂੰ ਲੋੜ ਪੈ ਜਾਵੇ ਤਾਂ ਕਿੱਡੀ ਵੱਡੀ ਸੇਵਾ ਕਰ ਸਕਦੇ ਹਾਂ ਇਹੀਓ ਕਾਰਨ ਹੈ ਕਿ ਨੇਪਾਲ ਦਾ ਪ੍ਰਧਾਨ ਮੰਤਰੀ ਹੋਵੇ ਅਬਦੁਲ ਗਲੀ ਲੋਨ ਜਿਹੜੇ ਕਸ਼ਮੀਰ ਦੇ ਹੁਰੀਅਤ ਦੇ ਲੀਡਰ ਨੇ ਹੀ ਰੋਟ ਲੈਟਰ ਟੂ ਮੀ ਥੈਂਕਿੰਗ ਮੀ ਫੋਰ ਦੀ ਥਿੰਗਸ ਵਿਚ ਵੀ ਡੂ ਦੈਨ ਦੀ ਅਰਲੀਅਰ ਪ੍ਰਾਈਮ ਮਿਨਿਸਟਰ ਵੈਨ ਦੀ ਅਰਥਕੁਏਕ ਕੇਮ ਇਨ ਨੇਪਾਲ ਸੁਸ਼ੀਲ ਕੁਰਾਲਾ ਹੀ ਕਾਲਡ ਮੀ ਪਰਸਨਲੀ ਔਨ ਮਾਈ ਫੋਨ ਥੈਂਕਿੰਗ ਮੀ ਦੀ ਅਮਾਊਂਟ ਆਫ ਸੇਵਾ ਦੀ ਸਿੱਖ ਕਮਿਊਨਿਟੀ ਹੈਜ਼ ਡਨ ਇਨ ਕਠਮੰਡੂ ਐਂਡ ਅਦਰ ਪਾਰਟਸ ਆਫ ਨੇਪਾਲ ਔਰ ਉੱਥੋਂ ਦੇ ਨੇਪਾਲੀਆਂ ਨੇ ਸਾਡੇ ਸਰਦਾਰਾਂ ਨੂੰ ਕਿਹਾ ਜਿਹੜੇ ਸੇਵਾ ਕਰਨ ਗਏ ਸੀ ਕਿ ਉਹਨਾਂ ਨੂੰ ਕਹਿੰਦੇ ਸੀਗੇ ਕਿ ਸਾਨੂੰ ਇੰਝ ਲੱਗਦਾ ਕਿ ਸਾਡੇ ਹਜ਼ਾਰਾਂ ਸਾਲ ਪੁਰਾਣੇ ਜਿਹੜੇ ਮੰਦਰ ਡਿੱਗ ਗਏ ਨੇ ਇਹਨਾਂ 'ਚੋਂ ਦੇਵਤੇ ਨਿਕਲ ਕੇ ਤੁਹਾਡੇ ਰੂਪ 'ਚ ਸਾਡੀ ਸੇਵਾ ਕਰਦੇ ਪਏ ਨੇ ਥਿੰਕ ਅਬਾਊਟ ਦਿਸ ਤੁਹਾਨੂੰ ਮੈਨੂੰ ਸਾਰਿਆਂ ਨੂੰ ਪਤਾ ਸਾਡੇ ਕਰਮ ਕੀ ਨੇ ਅਸੀਂ ਦੇਵਤੇ ਕਹਿਲਾਉਣ ਦੇ ਕਾਬਲ ਵੀ ਨਹੀਂ ਹੋਵਾਂਗੇ ਬਟ ਜਦੋਂ ਗੁਰੂ ਦੇ ਦੱਸੇ ਰਾਹ 'ਤੇ ਚੱਲਦੇ ਹੋ ਨਾ ਤਾਂ ਉਹ ਮੇਰਾ ਖਿਆਲ ਸ਼ਾਇਦ ਸ਼ੇਖ ਫਰੀਦ ਹੈ ਕਿ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਗੁਨਾਹੀ ਭਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼ ਸੋ ਪੀਪਲ ਕਾਲ ਯੂ ਦਰਵੇਸ਼ ਵਾਈ ਬਿਕੋਜ਼ ਯੂ ਵਾਕ ਦ ਵੇ ਗੁਰੂ ਹੈਜ਼ ਸ਼ੋਨ ਯੂ ਐਂਡ ਮਾਈ ਟੀਮਸ ਐਫਰਟ ਇਜ਼ ਦੈਟ ਵੀ ਮਸਟ ਡੂ ਸਮਥਿੰਗ ਵਿਚ ਸ਼ੁੱਡ ਬੀ ਗੁੱਡ ਫੋਰ ਦੀ ਕਮਿਊਨਿਟੀ ਵਿਚ ਸ਼ੁੱਡ ਗਿਵ ਰਿਸਪੈਕਟ ਟੂ ਮਾਈ ਰਿਲੀਜਨ ਵਿਚ ਸ਼ੁੱਡ ਮਤਲਬ ਅਸੀਂ ਹਿੰਦੁਸਤਾਨ ਦੇ ਵਿੱਚ 2% ਤੋਂ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਵੱਡੇ ਤੋਂ ਵੱਡਾ ਰੋਲ ਪਲੇ ਕਰੀਏ ਇਸ ਮੁਲਕ ਦੀ ਡਿਵੈਲਪਮੈਂਟ ਵਾਸਤੇ ਲੋਕਾਂ ਦੇ ਭਲੇ ਵਾਸਤੇ ਇਹੀ ਮਿਸ਼ਨ ਲੈ ਕੇ ਚੱਲੇ ਹਾਂ ਮੈਂ ਧੰਨਵਾਦ ਕਰਦਾ ਵਾਂ ਤੁਹਾਡੇ ਸਾਰਿਆਂ ਦਾ ਯੂ ਹੈਵ ਗਿਵਨ ਮੀ ਦੀ ਓਪਰਚੁਨਿਟੀ ਟੂ ਕਮ ਹੇਅਰ ਐਂਡ ਤੁਹਾਨੂੰ ਕੁਝ ਗੱਲਾਂ ਕਰ ਸਕਿਆ ਵਾਂ ਸ਼ੇਅਰ ਕਰ ਸਕਿਆ ਵਾਂ ਔਰ ਦਿੱਲੀ ਕਮੇਟੀ ਹਰ ਕਿਸਮ ਨਾਲ ਤੁਹਾਡੀ ਮਦਦ ਕਰੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅਲੱਗ ਅਲੱਗ ਐਜੂਕੇਸ਼ਨਲ ਇੰਸਟੀਚਿਊਟਸ ਨੇ ਔਰ ਗੁਰੂ ਤੇਗ ਬਹਾਦਰ ਜੀ ਦੇ ਨਾਂ 'ਤੇ ਇੱਥੇ ਸਾਡਾ ਨਾਨਕ ਪਿਆਊ ਜਿੱਥੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ ਉਸ ਨਾਂ 'ਤੇ ਨੌਵੇਂ ਪਾਤਸ਼ਾਹ ਦੇ ਇੱਥੇ ਇੰਸਟੀਚਿਊਟ ਹੈ ਉਹਦੀ ਅਸੀਂ ਅੱਜ ਬਿਲਡਿੰਗ ਐਕਸਟੈਂਡ ਕੀਤੀ ਹੈ ਔਰ ਇਹਦੇ ਐਕਸਟੈਂਡ ਕਰਨ ਨਾਲ ਸਾਨੂੰ ਨਵੇਂ ਕੋਰਸਿਸ ਮਿਲਣਗੇ ਔਰ ਸਾਡੀ ਫੈਕਲਟੀ ਜਿਹੜੀ ਹੈ ਉਹ ਹੋਰ ਅੱਛੀ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾ ਸਕੇਗੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਧਰਮ ਪ੍ਰਚਾਰ ਤੋਂ ਬਾਅਦ ਅਗਰ ਕਿਸੇ 'ਤੇ ਜ਼ੋਰ ਰੱਖਦੀ ਹੈ ਤਾਂ ਐਜੂਕੇਸ਼ਨ 'ਤੇ ਰੱਖਦੀ ਹੈ ਮੈਂ ਸਮਝਦਾ ਕਿ ਮਿਨੋਰਟੀ ਜਿਹੜੀ ਹੈ ਵਿਦਾਊਟ ਐਜੂਕੇਸ਼ਨ ਸਰਵਾਈਵ ਨਹੀਂ ਕਰ ਸਕਦੀ ਔਰ ਐਜੂਕੇਟ ਅਗਰ ਅਸੀਂ ਆਪਣੀ ਕਮਿਊਨਿਟੀ ਨੂੰ ਕਰ ਦਿਆਂਗੇ ਤਾਂ ਐਕਸੀਲੈਂਸ ਕਰਕੇ ਹੀ ਅਸੀਂ ਸਰਵਾਈਵ ਕਰ ਪਾਵਾਂਗੇ ਮੈਂ ਧੰਨਵਾਦ ਦੇਣਾ ਚਾਹੁੰਦਾ ਵਾਂ ਗੁਰਮਿੰਦਰ ਮਥਾਰੂ ਜੀ ਨੂੰ ਇੱਥੋਂ ਦੀ ਮੈਡਮ ਡਾਇਰੈਕਟਰ ਨੂੰ ਕਿ ਜਿਨ੍ਹਾਂ ਨੇ ਬੜੀ ਹਿੰਮਤ ਕਰਕੇ ਇਹ ਸਾਰਾ ਪ੍ਰੋਜੈਕਟ ਕੰਪਲੀਟ ਕੀਤਾ ਔਰ ਅੱਜ ਅਸੀਂ ਨਵਾਂ ਕੰਪਲੈਕਸ ਜਿਹੜਾ ਇਸ ਇੰਸਟੀਚਿਊਟ ਦੇ ਹਵਾਲੇ ਕੀਤਾ